ਉਸ ਯਕਦਮ ਆਖੇ ਪਿਆ ਮੇਰੇ ਮੌਲਾ ਕੋਈ ਰਿਸ਼ਤੇਦਾਰ ਨਾ ਵਜੇ ਤੋਂ ਬਖਾਵਾ ਕੋਈ ਭਰਾਣਾ ਨਾ ਆਵੇ ਕੋਈ ਬੈਰਾ ਭੈਣਾ ਬਿਰਾ ਨਾ ਆਵੇ ਹੇਕ ਮੈਂ ਉਹ ਤੇ ਸਾਲਣ ਹੋਵੇ ਬਸ ਜੇ ਬਾਈ ਕੇ ਖਾਵਣ ਲੱਗਾ ਅੱਲਾਹ ਤਾਲਾ ਉਸ ਤੋਂ ਇੱਕ ਫਿਰਿਸ਼ਤਾ ਭੇਜ ਦਿੱਤਾ ਫਿਰਿਸ਼ਤੇ 82 ਨੂੰ ਆਖਿਆ ਅਸਲਾਮ ਅਲੈਕੁਮ ਤੇ 82 ਉਹਦੇ ਅਲ ਵੇਖਿਆ ਵਾਲੇ ਮੇਰਾ ਸਰਦਾਰ ਤੁਸੀਂ ਕੌਣ ਹੋ ਉਸ ਆਖਿਆ ਬੰਬਲ ਕਲ ਮੌਤ ਫਿਰਿਸ਼ਤਾ ਤੇ ਤੇਰੀ ਜੇਂਦ ਕੱਢਣਾ ਆ 82 ਗਰੀਬ ਸਾਲਣ ਵਾਲੇ ਵੇਖੇ ਤੇ ਉਹਦੇ ਅਲ ਵੇਖੇ ਹੌਲੂ ਜਿਹਾ 82 ਫਿਰਿਸ਼ਤੇ ਨੂੰ ਪਿਆਖੇ ਇਤਨੇ ਤਾਈ ਅੱਗੂ ਤਾਂ ਹੋ ਲੋ ਤੇ ਵਾਪਸੀ ਤੇ ਮੇਰੀ ਰੜੀ ਘੱਟੀ ਜਾਵੇ ਫਿਰਿਸ਼ਤੇ ਆਖਿਆ ਮੈਂ ਅੱਗਾ ਕੋਈ ਨਹੀਂ ਜਾਵਣਾ ਅੱਲਾਹ ਤਾਲਾ ਮੈਨੂੰ ਸਿਰਫ ਤੇਰੇ ਅਲ ਭੇਜਿਆ ਮਿਸਲ ਬਣੇ ਦਿੱਤੇ ਨੇ ਅੱਲਾਹ ਤਾਲਾ ਮੈਨੂੰ ਸਿਰਫ ਤੇਰੇ ਅਲ ਭੇਜਿਆ ਮੇਰੇ ਕੋਲ ਪੂਰੇ ਬੰਦਿਆਂ ਦੀ ਲਿਸਟ ਹੈ ਫਿਰਿਸ਼ਤੇ ਨੂੰ ਐਡੀ ਵੱਡੀ ਲਿਸਟ ਦਿਖਾਈ ਲੰਮੀ ਫਿਰਿਸ਼ਤੇ ਆਖਿਆ ਉੱਤੋਂ ਨਾ ਜਨਾਬ ਦਾ ਲਿਖਿਆ ਮਿਹਰਬਾਨੀ ਉਸ ਆਖਿਆ ਫਿਰਿਸ਼ਤੇ ਆਖਿਆ ਆਵੇ ਤਾਂ ਐਡੀ ਲੰਮੀ ਲਿਸਟ ਸਾਰਿਆਂ ਤੋਂ ਉੱਤੋਂ ਨਾ ਤੇਰਾ ਲਿਖਿਆ ਪਹਿਲੇ ਮੈਂ ਤੇਰੀ ਫਨਾਈ ਕਰਦੇ ਮੇਰਾ ਸੀ ਫਿਰਿਸ਼ਤੇ ਨੂੰ ਆਖਿਆ ਤੈਨੂੰ ਵਾਸਤਾ ਹੀ ਉਸੇ ਖੁਦਾ ਜਿਸ ਤੈਨੂੰ ਮੈਂ ਜਰ ਖਲਿਆ ਅੱਲਾ ਦੇ ਨਾਂ ਤੋਂ ਮੈਨੂੰ ਆ ਤੱਕ ਖੋਲ ਦੇ ਫਿਰਿਸ਼ਤੇ ਦਾ ਹਾਸਾ ਨਿਕਲ ਗਿਆ ਉਸ ਅਕੇਲਾ ਵੀ ਖਾ ਫਿਰਿਸ਼ਤਾ ਪਰ ਮੂੰਹ ਕਰ ਕੇ ਬਾਹਰ ਆ ਮਗਰੋਂ ਫਿਰ ਅਸੀਂ ਗਿੜਾ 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 ਪਤਾ ਸੋ ਬਈ ਮੌਤ ਸਿਰ ਤੇ ਆਈ ਗਈ ਕਿਸੇ ਸਾਰਾ ਸਾਲਾ ਹਜ਼ਮ ਕਰ ਗਿਆ ਮੇਰਾ ਸੀ ਇੱਕ ਪਿਲ ਚੋਂ ਮਾਰਿਆ ਫਿਰਿਸ਼ਤੇ ਦੇ ਗੋਡੇ ਦੇ ਹੇਠੋਂ ਲਿਸਟ ਪਈ ਆਈ ਮੇਰਾ ਸੀ ਚੋਰੀ ਜਾ ਲਈ ਕਿਆ ਕਿ ਪਿੰਸਾ ਨਾਲ ਉੱਤੋਂ ਆਪਦਾ ਨਾਂ ਬਿਟਾ ਕੇ ਸਭ ਤੋਂ ਥੱਲੇ ਲਿਖੀ ਬੈਠੀ ਮੁੜ ਗੋਡੇ ਦੇ ਹੇਠ ਮਾਰ ਛੱਡਿਓ ਜਿਸ ਰਾਜਗੀਆ ਫਿਰਿਸ਼ਤਾ ਪਿਆ ਕਿ ਯਾਰ ਬੰਦਾ ਚੰਗਾ ਹੈ ਤੇਰੀਆਂ ਗੱਪਾਂ ਮੈਨੂੰ ਬੜੀਆਂ ਪਸੰਦ ਆਈ ਯਾਰ ਮੇਰਾ ਦਿਲ ਨਹੀਂ ਆਉਂਦਾ ਤੇਰੇ ਮਾਰਨ ਵਾਸਤੇ ਮੈਂ ਤੇਰੇ ਨਾਲ ਇਤਨਾ ਕਰ ਸਕਦਾ ਕਿ ਮੈਂ ਥੱਲੇ ਸ਼ੁਰੂ ਕਰ ਸਮਝਣ ਵਾਲੇ ਬੰਦੇ ਸਮਝਦੇ ਸ਼ੁਕਰੀਆ ਜੀ ਅਗਲੀ ਗੱਲ ਤੇ ਤਵੱਜੋ ਆ ਜਿਹੜੇ ਆ ਅੱਜ ਕੱਲ ਦੇ ਜਿਹੜਾ ਹੁਣ ਮਾਹੌਲ ਜਾਂਦਾ ਪਿਆ ਜਿਹੜਾ ਅਗਲਾ ਮਾਹੌਲ ਆਏ ਨਾ ਅਗਲਾ ਮਾਹੌਲ ਹੁੰਦਾ ਹੈ ਉਸ ਵੇਲੇ ਮਰਾਦ ਜਨਾਬ ਸਵਾਣੀਆਂ ਦੇ ਉੱਤੇ ਬੜੇ ਪ੍ਰੈਸ਼ਰ ਪੈਂਦੇ ਆ ਤੇ ਸਵਾਣੀਆਂ ਛੋਦੇ ਡਰਦੀ ਹੋਈਆਂ ਘਰੋਂ ਬਾਹਰ ਹੀ ਨਾ ਨਿਕਲਦੇ ਹੁਣ ਦੀਆਂ ਵੀ ਸਵਾਣੀਆਂ ਦਾ ਪ੍ਰੈਸ਼ਰ ਹੈ ਮਰਦਾਂ ਦੇ ਉੱਤੇ ਛੋਦਾ ਮਰੋਦ ਬਾਹਰ ਜਾ ਉਹਨੇ ਤਾਂ ਪੁੱਛਦੀਆਂ ਕਿਹੜੀ ਭੈਣ ਕੋਲ ਬੈਠਾ ਰਿਹਾ ਕੁੱਤੀ ਦੇ ਪੋਤਰਾ ਕਿਤੇ ਵਧਾ ਰਹੇ ਹੈ ਉਹ ਸਾਖਿਆ ਫਲੋ ਵੀ ਇੱਥੋਂ ਉੱਤੇ ਮੈਨੂੰ ਕਾਸ਼ਾ ਹੀ ਗਾਏ ਮੈਥੋਂ ਉੱਥੇ ਮਸੀਤ ਤੇ ਲੱਗੀ ਚੱਲ ਬਕੁਰਾਨ ਕਿ ਇਹਨਾਂ ਜੀ ਮੈਂ ਤਾਂ ਇੱਥੋਂ ਸਿਵਾ ਕਿਸੇ ਹਾਲ ਮੈਂ ਪੈਣੀ ਆਖ ਵੇ ਇਹ ਜਿਹੜੇ ਤੁਸੀਂ ਮਰਾਦ ਆਉਂਦੇ ਹੋ ਨਾ ਬੜੀਆਂ ਕੂੜੀਆਂ ਕਸਮਾਂ ਖਾਕ ਵਾਂਦੇ ਬੜਾ ਸ਼ੱਕ ਕਰੇ ਮਰਾਦ ਉੱਤੇ ਬੜਾ ਸ਼ੱਕ ਕਰੇ ਇੱਕ ਦੀਵਾਰ ਉਹਦੀ ਮਾਂ ਬਿਮਾਰ ਹੋ ਗਈ ਉਸ ਮਾਈ ਦੀ ਉਸ ਗਾਰ ਵਾਲੇ ਨੂੰ ਆਖਿਆ ਮੈਂ ਜਾਂਦੀ ਪਈ ਉਹ ਪੇਟ ਗਿਆ ਤੇ ਤਰਾ ਦੇ ਮੈਂ ਕੋਈ ਨਹੀਂ ਆਉਣਾ ਤੇ ਐਸ ਹਵੇਲੀ ਤੋਂ ਬਾਹਰ ਲਾਤ ਕਰਕੇ ਆਈ ਤਾਂ ਮੈਂ ਤੇਰੀ ਲਾਤ ਬੰਨ ਛੱਡੇ ਉਸ ਆਖਿਆ ਤੈਨੂੰ ਖੁਦਾ ਲਾ ਜਾਵੇ ਵਗ ਗਈ ਪੇਕੇ ਤੇ ਰਾਤੀ ਮਾਂ ਦਾ ਇਤਨਾ ਵਹਿਮ ਕੋਈ ਨਾ ਭਾਈ ਮੇਰੀ ਮਾਂ ਜੀ ਬਿਮਾਰ ਹੈ ਮੈਂ ਉਹਦੇ ਕੋਲ ਬੁਲਾ ਦਾ ਬਾਵਾਂ ਕੋਈ ਨਾ ਪਿੱਛਾ ਟਾਈਮ ਸਿਰ ਲੱਗੀ ਹੋਈ ਘਰ ਵਾਲੇ ਤੇ ਜੇ ਕਦੇ ਪੇਕੇ ਤੇ ਆਪਣੀ ਤੇ ਘਰ ਵਾਲੇ ਫਿਰ ਫੋਨ ਖੜਕਾਇਆ ਉਸ ਅੱਗੋ ਪਿਆ ਤੇ ਜੀ ਹੈਲੋ ਹਾਂ ਮੈਂ ਸਲੀਮਾ ਕਿਦੇ ਮੈਂ ਸਲੀਮਾ ਕਿਦੇ ਉਸ ਆਖੇ ਭਲੋ ਵੀ ਮੈਂ ਘਰ ਆ ਜਿੱਥੇ ਬਹਾ ਗਈਆਂ ਉਥਾਂ ਹੀ ਬੈਠਾ ਆ ਮੈਨੂੰ ਯਕੀਨ ਕੋਈ ਨਹੀਂ ਆਪਣੇ ਵਾਲੀ ਜੂਸਰ ਮਸ਼ੀਨ ਚਲਾਇਆ ਨਾ ਉਹ ਸ਼ੋਦ ਜੂਸਰ ਮਸ਼ੀਨ ਚਲਾਇਆ ਬੰਦ ਕਰ ਤੂੰ ਘਰੇ ਬੰਦ ਕਰ ਰਾਤੀ ਸੁੱਤੀ ਦੇ ਉਠੀ ਜੀ ਨਾ ਮੂੰਹ ਧੋਤੋ ਉਸ ਦਾ ਕਲਮਾ ਕਲਾਮ ਨਾ ਦਾ ਨਿਮਾਜ਼ ਨਾ ਰੋਜ਼ਾ ਕੋਸ਼ੀ ਨਾ ਯਕਦਮ ਮੋੜ ਫੋਨ ਖੜਕਾਇਆ ਉਸ ਹਾਂ ਮੈਂ ਸਲੀਮਾ ਕਿਦੇ ਉਸ ਕਿਉਂ ਦਾੜੇ ਮੈਂ ਗਾਰਾਂ ਚਲਾ ਜੂਸਰ ਮਸ਼ੀਨ ਉਸ ਮੁੜ ਜੂਸਰ ਮਸ਼ੀਨ ਚਲਾਏ ਇਸੇ ਤਰ੍ਹਾਂ 4-5 ਵਾਰੀ ਉਸ ਕੀਤਾ ਲਓ ਜੀ ਤਰਾ ਦਿਆਂ ਤੋਂ ਬਾਅਦ ਜੋ ਮਾਈ ਘਰ ਹੱਟੀ ਅੱਗੋਂ ਜਦਰੇ ਦਿੱਤੇ ਪਏ ਨਾ ਸਲੀਮਾ ਹੇਠ ਨਾ ਰੂਹ ਤੇ ਉਸ ਮਾਈ ਗਵਾਟੇ ਤੋਂ ਪੁੱਛਿਆ ਹਾਂ ਜੰਨੋ ਭੈਣ ਕੋਈ ਪਤਾ ਮੇਰੇ ਸਲੀਮੇ ਦਾ
ਉਹ ਸਾ ਕਿ ਮੇਰੀ ਭੈਣ ਜਦੋਂ ਦੀ ਤੂੰ ਗਈ ਹੈ ਮਗਰ ਉਹ ਵੀ ਜੂਸਰ ਮਸ਼ੀਨ ਚ ਆ ਕੇ ਨਿਕਲ ਗਈ ਤਾੜੀਆਂ ਚ ਮਾਰ ਕੇ ਰੋ ਜਾਂਦੀ ਆ ਜਦੋਂ ਗਰਮੀ ਸਰਦੀ ਆਉਂਦੀ ਨਾ ਤੇ ਹਰ ਬੰਦੇ ਨੂੰ ਨਸਲਾ ਸੁਕਾਮ ਖਾਸੀ ਜਿਹੜੇ ਮੈਨੂੰ ਉਹ ਵਧੀ ਇੰਨੇ ਤਰ੍ਹਾਂ ਸੁਕਾਮ ਹੋ ਗਿਆ ਉਸ ਬੇਲੀ ਦਾ ਨੱਕ ਬੰਦ ਹੋ ਗਿਆ ਆਵਾਜ਼ ਉਹਦੀ ਨੂਨੀ ਹੋ ਗਈ ਨੂਨ ਹੋ ਗਿਆ ਪੋਈਓ ਡਾਕਟਰ ਤੇ ਗਿਆ ਡਾਕਟਰ ਕੌਮ ਦਾ ਮੀਰ ਆਲਮ ਆਏ ਮੀਰ ਆਲਮ ਡਾਕਟਰ ਨੂੰ ਮਰੀਜ਼ ਸਲਾਮ ਦਿੱਤਾ ਮੀਰ ਆਲਮ ਡਾਕਟਰ ਨੂੰ ਨੱਕ ਬਿਲਕੁਲ ਬੰਦ ਹੈ ਨੂਨ ਉਹ ਮੇਰਾ ਸੀ ਡਾਕਟਰ ਆਈ ਉਹ ਹੱਸਿਆ ਵਾਲੇ ਸਲਾਮ ਭਾਈ ਜੀ ਕੀ ਤਕਲੀਫ ਹੋਈ ਹੈ ਤੁਹਾਨੂੰ ਸਾਰੀ ਰਾਤ ਸਾਰਾ ਡਾਕਟਰ ਸਾਹਿਬ ਕੋਈ ਚੰਗਾ ਜਿਹਾ ਇਲਾਜ ਦੱਸੋ ਉਹ ਤਾਂ ਮੇਰਾ ਸੀ ਡਾਕਟਰ ਉਸ ਇਲਾਜ ਕਿਹੜਾ ਦੱਸਿਆ ਉਸ ਕਹਿੰਦਾ ਭਾਜੀ ਸ਼ਟਾਕ ਨੂਰ ਜਾਵੇ ਗਾਣੇ ਦੀ ਸ਼ਟਾਕ ਨੂਰ ਜਾਵੇ ਗਾਣੇ ਦੀ ਸ਼ਟਾਕ ਮਹਿੰਦੀ ਸੰਦੀ ਗਜ਼ਲ ਦੀ ਦੋ ਸ਼ਟਾਕਾਂ ਸਹਿਤ ਪ੍ਰਵੀਨ ਦੀ ਕਾਫੀ ਦੀ ਆ ਸੁਬਹ ਦੁਪਹਿਰ ਸ਼ਾਮ ਤੁਸੀਂ ਸੁਣਨਾ ਹੀ ਇਹ ਤੇ ਲੈਣਾ ਹੀ ਆ ਤੇ ਮਰੀਜ਼ ਵਿਆਖੇ ਡਾਕਟਰ ਵਿਆਖੇ ਅਤਾ ਉਲੇ ਤੇ ਪਠਾਣੇ ਖਾਨ ਤੋਂ ਪਰੇਜ਼ ਰੱਬੀ ਗੱਲ ਯਾਦ ਆ ਗਈ ਮੁਬਲਕ ਸੌ ਰੁਪਇਆ ਸਾਡੇ ਦੋਸਤ ਮਿਹਰਬਾਨ ਹਮੇ ਇਨਾਮ ਕਰਤੇ ਹੈ ਜਨਾਬ ਕਾ ਬਹੁਤ ਬਹੁਤ ਸ਼ੁਕਰੀਆ ਪਠਾਣੇ ਖਾਨ ਨੂੰ ਜਿਵੇਂ ਸਾਨੂੰ ਤੁਸੀਂ ਬੁਲਾਇਆ ਕੋਈ ਬੰਦਾ ਆਉਂਦਾ ਫਰਮਾਇਸ਼ ਨਾਲ ਬਈ ਆਏ ਸਾਨੂੰ ਗੱਲ ਸੁਣਾ ਕੋਈ ਆਉਂਦਾ ਆਏ ਗੱਲ ਸੁਣਾ ਪਠਾਣੇ ਖਾ ਖਾਜਾ ਗੁਲਾਮ ਫਰੀਦ ਦੀ ਕਾਫੀ ਆਉਂਦਾ ਬੈਠਾ ਪਹਿਲੇ ਬੱਜੇ ਮੁਰਸ਼ਿਦ ਵਾਲੀ ਤਾਰ ਬੱਜੇ ਸਾਈਆਂ ਵਾਲੀ ਤਾਰ ਰੇਡੀਓ ਪਾਕਿਸਤਾਨ ਯਕਦਮ ਇੱਕ ਬੰਦਾ ਉੱਠੀ ਗਿਆ ਉਸ ਪਠਾਨ ਖਾਨ ਨੂੰ ਆਖਿਆ ਖਾਨ ਸਾਹਿਬ ਸਾਨੂੰ ਗਾਣਾ ਸੁਣਾਇਆ ਨੂਰ ਜਹਾਂ ਦਾ ਤੇਰੇ ਬਿਨਾਂ ਯੂੰ ਘੜੀਆਂ ਬੀਤੀ ਕਿਦਾਂ ਹੈ ਪਠਾਨੇ ਖਾਨ ਕਿਦਾਂ ਹੈ ਨੂਰ ਜਹਾਂ ਕੀ ਬਾਤ ਹੈ ਸਰ ਪਠਾਨੇ ਖਾਨ ਸੈਕਟਰੀ ਨੂੰ ਆਖਿਆ ਪਤਾ ਹੈ ਕੋਈ ਯਾਦ ਹੈ ਗਾਣਾ ਯਾਦ ਹੈ ਸੈਕਟਰੀ ਆਖਿਆ ਲਾਲਾ ਸਾਹਿਬ ਤੁਸੀਂ ਸ਼ੁਰੂ ਕਰੋ ਜਦੋਂ ਫਿਕਰਾ ਤੁਹਾਡਾ ਫੁੱਲੇ ਨਾ ਤੁਸੀਂ ਮੈਂ ਸਿਰੇ ਵੇਖਣਾ ਅਗਲਾ ਫਿਕਰਾ ਤੁਹਾਨੂੰ ਮੈਂ ਦੱਸਾਂ ਅਸਲ ਗਾਣਾ ਪਤਾ ਕਿਵੇਂ ਨੂਰ ਜਾਂ ਗਾਇਆ ਅਸਲ ਗਾਣਾ ਤੇਰੇ ਬਿਨਾ ਯੂੰ ਘੜੀਆਂ ਬੀਤੀ ਜੈਸੇ ਸਦੀਆਂ ਬੀਤ ਗਈ ਹੋ ਤੇਰੇ ਬਿਨਾ ਯੂੰ ਘੜੀਆਂ ਬੀਤੀ ਜੈਸੇ ਸਦੀਆਂ ਬੀਤ ਗਈ।